ਆਜਾ ਆਜਾ ਓਏ ਆਜਾ ਐ ਸਤਾ ਟਾਈਮ ਨਹੀਂ ਅੱਜ ਫਿਰ ਓਏ ਇਹੋ ਜੇ ਮੌਕਿਆਂ ਤੇ ਮੈਂ ਕਦੀ ਲੇਟ ਹੋਇਆ ਉਸਤਾਦ ਫਿਰ ਸਾਦ ਹੀ ਲਿਆ ਨੇ ਝੁੱਡੂ ਜੇ ਨੇ ਸੱਦਦਾ ਕਿ ਹੋਣਾ ਆਪਣੀ ਦਹਿਸ਼ਤ ਪਤਾ ਕਿੰਨੀ ਆ ਉਹ ਸੱਚ ਲਫਾਫਾ ਲਿਆਂਦਾ ਜੀ ਆਵੇ ਸਤਾ ਲਿਆਂਦਾ ਆਪਾਂ ਆਏ ਓਏ ਬਸ ਨਾ ਛੱਡਣਾ ਨਹੀਂ ਕੋਈ ਸਮਾਨ ਨਹੀਂ ਛੱਡਣਾ ਨਹੀਂ ਅੱਜ ਤੇ ਮੇਰੀ ਗੱਲ ਸੁਣ ਪਦੀਨ ਹਰੇ ਦੀਆਂ ਗੋਲੀਆਂ ਵੀ ਲੈ ਲਈ ਡਾਕਟਰ ਕੋਲ ਉਹ ਕੀ ਕਰਨੀ ਉਸਤਾਦ ਉਹ ਯਾਰ ਪਦੀਨ ਹਰੇ ਤੋਂ ਬਿਨਾਂ ਕਾਹਦਾ ਵਿਆਹ ਆ ਉਹਨੇ ਤੇ ਪਹੁੰਚਾਉਣਾ ਸਾਰਾ ਕੁਛ ਉਦਾਂ ਤਾਂ ਆਪਾਂ ਚਾਰ ਚਾਰ ਕਿਲੋ ਨਹੀਂ ਖਾ ਸਕਦੇ ਅੱਛਾ ਆ ਜਾ ਲੈ ਲਈਏ ਡਾਕਟਰ ਕੋਲੋਂ ਚਲੋ ਆਏ ਓਏ ਸਮੈਲ ਨੇ ਤੇ ਜਾਣ ਹੀ ਕੱਢ ਲਈ ਉਹ ਐਟਮ ਛੱਡਣੀ ਕੋਈ ਨਹੀਂ ਅੱਜ ਤੇ ਪਾਲਕ ਵਾਲੇ ਪਕੌੜਿਆਂ ਪਿੱਛੇ ਨਾ ਪਿਆ ਰਹੀ ਮੈਂ ਮੁੜ ਕੇ ਸਾਰੀ ਦਿਹਾੜੀ ਪਾਣੀ ਪੀ ਪੀ ਮਰ ਜਾਂਗਾ ਜੀ ਠੀਕ ਹੈ ਉਹ ਵੱਡੀ ਲੈ ਵੱਡੀ ਵੱਡੀ ਲੈ ਉਹ ਪਾ ਪੀ ਪਨੀਰ ਵਾਲੇ ਪਾ ਪੀ ਠੰਡਾ ਦਈਏ ਠੰਡੇ ਮੋਗੇ ਆ ਆਵੇ ਪਿਆ ਠੰਡਾ ਉਹ ਆ ਠੰਡਾ ਤੱਤਾ ਵਾ ਉਹ ਆਉਣ ਦੇ ਠੰਡਾ ਤੱਤਾ ਹੀ ਆਉਣ ਦੇ ਉਹ ਗਲਾਸ ਹੈ ਨਹੀਂ ਪਾਉਣ ਨੂੰ ਗਲਾਸ ਮੋਗੇ ਬੋਤਲ ਹੀ ਆਉਣ ਦੇ ਯਾਰ ਬੜੇ ਚਲੇ ਬੰਦੇ ਆ ਵੀ ਠੰਡਾ ਤੱਤਾ ਹੀ ਪੀ ਜਾਂਦੇ ਆ ਉਸਤਾਦ ਆ ਮਿੱਟੀ ਖਾਣਾ ਜਾਂ ਵੀ ਸੱਦਿਆ ਹੀ ਇਹਨਾਂ ਇਹਦੀ ਲੱਗਦਾ ਅੱਜ ਕੰਬਲ ਕੁੱਟ ਕਰਨੀ ਪੈਣੀ ਆ ਕਿ ਕਰਦੇ ਸ਼ਾਮ ਨੂੰ ਇਹਦੇ ਨਾਲ ਗੱਲ ਉਸਤਾਦ ਮਦੀ ਬਦਮਾਸ਼ੀ ਆਈ ਉਹ ਇਹ ਕਿੱਥੋਂ ਆ ਗਿਆ ਇਹਨੇ ਮਜ਼ਾ ਮਾਰਨਾ ਹੀ ਆਪਣਾ ਇੱਦਾਂ ਕਰ ਛੇਤੀ ਛੇਤੀ ਰਗੜ ਅਤੇ ਗੁਪਤ ਹੋ ਜਾਈਏ ਮੁੜ ਕੇ ਆਪਾਂ ਰੋਟੀ ਵੇਲੇ ਜਾਵਾਂਗੇ ਉਹ ਬਲੇ ਚਟਿਆ ਚਟਿਆ ਬੜੀ ਗੁਲਾਬੀ ਬਣੀ ਅੱਜ ਭੈਣ ਦਾ ਵਿਆਹ ਵਾਹ ਬਾਲੀਏ ਬਹਿ ਯਾਰ ਨੀਲੇ ਝੱਗੇ ਪਾਏ ਵੱਡੀ ਟੋਰ ਟੁਰਿਆ ਹੋਰ ਕਿਵੇਂ ਸਭ ਵਧੀਆ ਵਧੀਆ ਸਭ ਉਹ ਇਹਨਾਂ ਨੂੰ ਕਿੰਨੇ ਸੱਦਿਆ ਉਹ ਇਹਨਾਂ ਨੇ ਆ ਭੋਲੇ ਪੰਛੀ ਕੋਲ ਡਰਾ ਕੇ ਕਾਰਡ ਲਿਆ ਵਾ ਕੀ ਕਹਿੰਦੇ ਸੀ ਇਹ ਕਹਿੰਦੇ ਜੇ ਸਾਨੂੰ ਵਿਆਹ 'ਚ ਨਾ ਸੱਦਿਆ ਹਲਵਾਈਆਂ ਨੂੰ ਕੁੱਟਾਂਗੇ ਗਲਾਹ ਕਰੀਏ ਗੱਲ ਇਹਦੇ ਨਾਲ ਹਾਂਜੀ ਵੀਰ ਜੀ ਕੀ ਹਾਲ ਜੀ ਉਹ ਬੜੀਆਂ ਪਲੇਟਾਂ ਲੱਦੀਆਂ ਤੁਸੀਂ ਰੱਖੋ ਪਲੇਟਾਂ ਥੱਲੇ ਤੁਸੀਂ ਕੀ ਕਹਿੰਦੇ ਹੋਏ ਬਰਾਤ ਰੋਕਣੀ ਆ ਨਾ ਮੈਂ ਵੀਰ ਜੀ ਕੁਛ ਨਹੀਂ ਆਖਿਆ ਇਹ ਉੱਦਾਂ ਹੀ ਚੁਗਲਖੋਰ ਜਿਹਾ ਸਾਡੀਆਂ ਚੁਗਲੀਆਂ ਹੀ ਲਾਉਂਦਾ ਰਹਿੰਦਾ ਚੁਗਲੀਆਂ ਹੀ ਲਾਉਂਦਾ ਰਹਿੰਦਾ ਵਾ ਸਾਡੇ ਪੇਸ਼ ਹੀ ਪਿਆ ਵਾ ਵੀਰ ਜੀ ਵੀਰ ਜੀ ਮੈਂ ਬਹਿ ਜਾ ਇਹਨੂੰ ਕੀ ਗੱਲ ਹੋਏ ਡਿੱਗਦਾ ਫਿਰਦਾ ਵੀਰ ਜੀ ਮੈਨੂੰ ਭੁੱਖ ਨਾਲ ਚੱਕਰ ਆਉਣ ਡਿਆ ਮੈਂ ਤਾਂ ਰਾਤ ਦੀ ਨਹੀਂ ਰੋਟੀ ਖਾਧੀ ਸੀ ਵਿਆਹ ਕਰਕੇ ਵੀਰ ਜੀ ਥੋੜ੍ਹਾ ਜਿਹਾ ਖਾ ਲਾਂ ਮੈਂ ਚਲ ਉਹ ਇਹਨੂੰ ਠਾ ਦੇ ਪਲੇਟਾਂ ਮਾਂਜੋ ਨਾ ਕਰੋ ਵੀਰ ਜੀ ਇੱਦਾਂ ਮੈਂ ਤਾਂ ਕਿਰਾਏ ਦੇ ਕੋਟ ਲੈ ਗਏ ਹਾਂ ਨਾ ਨਾ ਵੀਰ ਜੀ ਇੱਦਾਂ ਨਾ ਕਰੋ ਜਾਓ ਚਟਿਆ ਗੰਡਾਸਾ ਲਿਆ ਕੱਢ ਕੇ ਹਾਏ ਨਹੀਂ ਉੱਠ ਉੱਠ ਤਾਂ ਬਣ ਜਾ ਬੰਦੇ ਦਾ ਪੁੱਤ ਪੰਜ ਪਲੇਟਾਂ ਦੂਜਾ ਤਾਂ ਦੇ ਦਿਓ ਫਿਰ ਆਹ ਮੱਦੀ ਇਹਨੇ ਨਾ ਵਕਤ ਹੀ ਪਾਇਆ ਇੱਕ ਤੇ ਇਹਨੇ ਵਿਆਹ ਦਾ ਮਜ਼ਾ ਹੀ ਮਾਰਤਾ ਯਾਰ ਸਾਰਾ ਉਸਤਾਦ ਕੁੱਟ ਘੱਟ ਖਾਈਏ ਤੇ ਨਿਕਲ ਜਾਈਏ ਉਹ ਤੂੰ ਹੌਂਸਲਾ ਨਾ ਛੱਡਿਆ ਕਰੀ ਛੇਤੀ ਤੂੰ ਇੱਦਾਂ ਕਰ ਐਵੇਂ ਪਾਣੀ 'ਚ ਬੁਲਬਲੇ ਜੇ ਬਣਾਈ ਜਾ ਤੇ ਮੈਂ ਇੱਕ ਮਿੰਟ 'ਚ ਨਾ ਲੈ ਕੇ ਆਈ ਮੈਨੂੰ ਪਰਨਾ ਦੇ ਮੈਂ ਭੇਸ ਵਟਾ ਕੇ ਨਾ ਕੋਈ ਖਾਣ ਲਈ ਲੈ ਕੇ ਆਉਣਾ ਚੀਜ਼ ਕਿੱਥੇ ਗਿਆ ਤੇਰਾ ਉਸਤਾਦ ਹੋਰ ਪੀਓ ਹੁਣ ਠੰਡੇ ਤੱਤੇ ਮੰਨ ਲਿਆਉਂਦਾ ਇਹਦੇ ਉਸਤਾਦ ਨੂੰ ਲੱਭ ਕੇ ਲਾਉਂਦੇ ਉਹਨੂੰ ਵੀ ਨਾਲ ਇਹਦੇ ਓਏ ਲੱਭਣ ਦੀ ਨਹੀਂ ਲੋੜ ਤੈਨੂੰ ਹਾਜ਼ਰ ਹੋ ਗਏ ਆ ਉਹ ਤੂੰ ਅੱਗੋਂ ਜਵਾਨ ਲੜਾਉਣਾ ਓਏ ਜਾਓ ਲਿਆ ਦੇ ਨਾਲ ਹੀ ਪਾੜ ਓਏ ਉਹ ਤੂੰ ਕਦੀ ਕਿਸੇ ਕੋਲ ਰਫਲ ਮੰਗਾਉਂਦਾ ਕਦੀ ਕਿਸੇ ਕੋਲ ਗੰਡਾਸੀ ਮੰਗਾਉਂਦਾ ਤੂੰ ਆਪ ਕਿਉਂ ਨਹੀਂ ਜਾਂਦਾ ਤੇਰੇ ਹੱਥ ਪੈਰ ਸੌਂਦੇ ਆ ਉਹ ਤੈਨੂੰ ਪਤਾ ਵੀ ਹੈਗਾ ਤੂੰ ਪੰਗਾ ਕਿਹਦੇ ਨਾਲ ਲੈ ਆਉਂਦੇ ਆ ਉਹ ਤੂੰ ਜੋ ਵੀ ਆ ਮੱਦੀ ਛੱਦੀ ਰਫਲ ਦੀ ਭਾਵੇਂ ਤੋਪ ਮੰਗਾ ਲਾ ਅੱਜ ਨਹੀਂ ਕਿਤੇ ਜਾਂਦੇ ਨਾਲੇ ਤੂੰ ਓਏ ਸਰਦਾਰ ਹੋ ਗਏ ਚੁਗਲੀਆਂ ਕਰਦਾ ਓਏ ਜੇ ਪੱਗ ਬੰਨੀ ਹੋਣਾ ਸਰਦਾਰ ਵਾਲੇ ਕੰਮ ਵੀ ਕਰ ਉਹ ਮੈਂ ਕਿਸੇ ਦੀਆਂ ਖੁਸ਼ੀਆਂ ਖਰਾਬ ਨਹੀਂ ਕਰਨਾ ਚਾਹੁੰਦਾ
जे तू वाकई वेखना ना साढ़े ना तो पिंड दे बाहर आ जा फिर तैनू दस दे कि पंगा किदा पाईदा चल पर आओ। वो इनू क्यों हो गया हिल गया ही लगता मैनू ही लगता अगे तो कभी बोलिया नहीं है वो चिट्टिया तू इदा कर मैं दूजे बूहे थानी गड्डी कोल छड्डिया चलो ताज अज की गल होगी मद्दी दी नेरी लिया दी तू यार मैनू खुद नहीं पता लगा जो मैं परना बदा ना मैनू इंज लगा जिदा मैं सिर ते ताज रख लिया हुंदा मैनू एक महाराजा वर्गी फीलिंग आई फिर तैनू पता महाराजे तो किसों डरते नहीं ये गुरु गोबिंद सिंह जी ने सानू पग नहीं सरदारी बख्शी है मुरदियां च भी जान पा दिंदी है एवें नहीं गुरु के सिंह सवा सवा लख ना लड़ जाते।